पहली यूनिवर्सिटी है दुनिया के विच जिथे कि एक सिख स्कॉलर का पोर्ट्रेट लग्या हो। सो कई बार मैं उत्थे जाना तो मैं देखना जिहड़े नॉन सिख स्टूडेंट्स ने वो सिख किताबां पढ़ते हैं तो सिखी नूं जानण लई उत्साहित होंदे ने और मैनूं बड़ी खुशी हुंदी है जदों नॉन सिख सिखी दे मतलब किताबां पढ़ते हैं वो साडे लई ज़्यादा फायदेमंद। असीं उत्थे एंडोमेंट फंड स्थापित किया होया जिहदे विचों हर साल 2 स्कॉलरशिप डेफिनेटली 2 कई बार असीं 4 भी दिंदे रहे हैं। स्कॉलरस बड़े अकैडमिक बेसिस दे उत्ते यूनिवर्सिटी चुनदी है उन्हां स्टूडेंट्स नूं जिहड़े एक्सेल करदे ने आपदी स्टडीज दे विच। असीं नहीं चुनदे लेकिन बहुत सारे साडे स्टूडेंट अजे तक साडे पंजाबी दे सिर्फ 2 स्टूडेंट्स नूं ओह प्राइज़ मिले ने ते अगर बहुते होर साडे स्टूडेंट्स नूं दसो कि जे उत्थे अप्लाई करन सिख अपने भाई कहान सिंह नाभा फाउंडेशन का स्कॉलरशिप तो उन्हां नूं भी ईजीली मिल सकता है क्योंकि असी प्रायोरिटी दित्ती हुई है पंजाबी स्टूडेंट्स नूं। ये जिहड़ी इहदा क्राइटेरिया हैगा जिन्हां नूं ये स्कॉलरशिप दिता जांदा है वो हैगा लैंग्वेजेस कोई भी लैंग्वेज होवे इंग्लिश फ्रेंच पंजाबी प्रेफरेंस जिवें मैं पहलां दस्सिया या होर यूक्रेनियन ते एशियन हिस्ट्री ह्यूमन राइट्स ये साडा क्राइटेरिया है उत्थे जिन्हां नूं जिहड़े बच्चों नूं स्कॉलरशिप मिलता। पंजाबी लैंग्वेज का जे असी हिस्ट्री देखिए ये अंग्रेजी नालों भी ज़्यादा पुरानी है। अंग्रेजी का जिहड़ा पहला राइटर सीगा जिन्हें पोएट्री लिखी वो सी चासर ते पंजाबी का जिहड़ा पहला राइटर सी वो सन या मैनू मिल जाएगा। सो यानी कि जेडे साढ़े बाबा फरीद ये पहले पंजाबी दे राइटर सन और बाबा फरीद चासन नालों 175 साल पहला हो। सो पंजाबी की जिहड़ी जड़ है वह अंग्रेजी की जड़ नालों भी ज़्यादा डूंघी है। सो इन्ना क ये तो पंजाबी दे मतलब की है ते मां बोली जिहड़ी हैगी साडी पंजाबी मैं कई इस नूं कई राइटर्स दियां लिखियां होईयां कवितावां लेख लिखे लिखदा कहिंदा जे मां बोली जे भुल जाओगे तां कखां वांगू रुल जाओगे। पंजाबी नाल हमेशा ही तो धक्का रहा है। ईवन महाराजा रणजीत सिंह जिहड़ा कि पंजाब दा राजा सी महाराजा सी उस वेले भी जिहड़ी गवर्नमेंट की जिहड़ी बोली सी वह पर्शियन सी फारसी लेकिन पंजाबी इन्नी डूंघी है कि इन्हें अपने पैर आप लगाए ने और ये हमेशा चलते रहेंगे क्योंकि सब तो बड़ी गल है कि श्री गुरु ग्रंथ साहब
ਪੰਜਾਬੀ ਵਿੱਚ ਲਿਖੇ ਗਏ ਨੇ। ਉਹ ਜਿੰਨੀ ਦੇਰ ਸਾਡੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੋ ਜੋ ਅਟਾਲ ਰਹਿਣਗੇ, ਪੰਜਾਬੀ ਦਾ ਬੋਲਬਾਲਾ ਰਹੇਗਾ। ਈਵਨ ਜਿੰਨੀ ਦੇਰ ਕੋਈ ਲੈਂਗੁਏਜ ਰਾਜ ਭਾਸ਼ਾ ਨਹੀਂ ਬਣਦੀ, ਉਨੀ ਦੇਰ ਉਹ ਜ਼ਿਆਦਾ ਤਰੱਕੀ ਨਹੀਂ ਕਰ ਸਕਦੀ। ਇੱਕ ਸੀਗੇ ਸਾਡੇ ਸ਼ੇਰ ਚੀਫ ਮਿਨਿਸਟਰ ਲਛਮਣ ਸਿੰਘ, ਲਛਮਣ ਸਿੰਘ ਨੇ ਜਿਨ੍ਹਾਂ ਨੇ ਪੰਜਾਬੀ ਰਾਜ ਭਾਸ਼ਾ ਬਣਾਈ, ਪਰ ਉਹਨਾਂ ਦੀ ਵਿਚਾਰਿਆਂ ਦੀ ਚੀਫ ਮਿਨਿਸਟਰੀ ਕੋਈ ਦੋ ਢਾਈ ਸਾਲ ਤੱਕ ਨਹੀਂ। ਮੈਂ ਵੇਖ ਕੇ ਉਹੋ ਜਿਹੇ ਸ਼ੇਰ ਪੰਜਾਬੀ ਦੇ ਸ਼ਰਧਾਲੂ ਕੋਈ ਘੱਟੋ ਘੱਟ 10 ਸਾਲ ਲਗਾ ਜਾਂਦੇ ਤਾਂ ਪੰਜਾਬੀ ਦੇ ਪੈਰ ਚੰਗੀ ਤਰ੍ਹਾਂ ਪੰਜਾਬ ਵਿੱਚ ਲੱਗ ਜਾਂਦੇ। ਔਰ ਅੱਜ ਵੀ ਤੁਸੀਂ ਦੇਖੋ 91% ਪੰਜਾਬੀ ਬੋਲਦੇ ਨੇ, ਅਤੇ 9% ਉਹ ਨੇ ਜਿਹੜੇ ਕਿ ਬਾਹਰੋਂ ਦੂਜੇ ਸੂਬਿਆਂ 'ਚੋਂ ਆਏ ਨੇ, ਜਿਵੇਂ ਕਿ ਉਹ ਹਿੰਦੀ ਬੋਲਦੇ ਨੇ ਜਾਂ ਬੰਗਾਲੀ ਵੀ ਹਨ, ਜਾਂ ਜਿਹੜੇ ਗਵਰਨਮੈਂਟ ਦੇ ਵਿੱਚ ਆਫਿਸਿਸ ਦੇ ਵਿੱਚ ਕੰਮ ਕਰਦੇ ਨੇ, ਉਹ ਸਿਰਫ 9% ਨੇ। 91% ਲੋਕ ਪੰਜਾਬੀ ਬੋਲਦੇ ਨੇ, ਲੇਕਿਨ ਫਿਰ ਵੀ ਸਾਡੀ ਜਿਹੜੀ ਰਾਜ ਭਾਸ਼ਾ ਹੈ ਉਹਨੂੰ ਐਕਸੈਪਟ ਨਹੀਂ ਕੀਤਾ ਜਾ ਰਿਹਾ। ਸਾਡੇ ਜਿਹੜੇ ਅੱਜ ਕੱਲ੍ਹ ਦੇ ਚੀਫ ਮਿਨਿਸਟਰ ਨੇ ਇਹ ਵੀ ਜੇ ਆਪਣੀ 100 ਵੀ ਚੁੱਕਦੇ ਨੇ ਤਾਂ ਅੰਗਰੇਜ਼ੀ ਦੇ ਵਿੱਚ, ਜਿਹੜੀ ਕਿ ਪੰਜਾਬੀ ਦੇ ਵਿੱਚ ਲੈਣੀ ਚਾਹੀਦੀ ਹੈ, ਤਾਂ ਕਿ ਇਹ ਸਿਲਸਿਲਾ ਉੱਥੋਂ ਜਾਰੀ ਹੋਵੇ ਤਾਂ ਲੋਕ ਫਾਲੋ ਵੀ ਕਰਦੇ ਨੇ। ਪੰਜਾਬੀ ਸਾਡੀ ਮਾਂ ਬੋਲੀ ਹੈ। ਹਿੰਦੁਸਤਾਨ ਹੋਰ ਵੀ ਬਹੁਤ ਬੋਲੀਆਂ ਹਨ, ਮੇਰੇ ਖਿਆਲ ਵਿੱਚ ਮੇਰਾ ਖਿਆਲ ਹੈ ਜਿਹੜੇ ਕਈ ਆਪਣੇ ਇੱਥੇ ਸੱਜਣ ਬੈਠੇ ਹੋਣਗੇ ਉਹਨਾਂ ਨੂੰ ਪਤਾ ਹੈ ਕਿ ਹਿੰਦੁਸਤਾਨ ਦੇ ਵਿੱਚ 18 ਬੋਲੀਆਂ ਮਨਜ਼ੂਰ ਨੇ, ਜਿਨ੍ਹਾਂ ਦੇ ਵਿੱਚ ਕਿਸੇ ਵੀ 18 ਵਿੱਚੋਂ ਲੈਂਗੁਏਜ ਕੋਰਟ ਦੇ ਵਿੱਚ ਜਾਂ ਹੋਰ ਦਫ਼ਤਰਾਂ ਦੇ ਵਿੱਚ ਤੁਸੀਂ ਕੰਮ ਕਰਵਾ ਸਕਦੇ ਹੋ, ਕਿਉਂਕਿ ਹਰ ਸੂਬੇ ਦੀ ਆਪੋ ਆਪਣੀ ਜ਼ਬਾਨ ਹੈ। ਸੋ ਮੈਂ ਇਹ ਸਮਝਦਾ ਕਿ ਪੰਜਾਬੀ ਸਾਡੀ ਮਾਂ ਬੋਲੀ ਹੋਣ ਕਰਕੇ ਸਾਨੂੰ ਬੋਲਣਾ ਚਾਹੀਦਾ, ਔਰ ਜਿੱਥੋਂ ਤੱਕ ਹੋ ਸਕੇ ਅਸੀਂ ਆਪਣੇ ਬੱਚਿਆਂ ਨੂੰ ਗ੍ਰੈਂਡ ਚਿਲਡਰਨ ਨੂੰ ਵੀ ਪੰਜਾਬੀ ਬੋਲਣ ਦਾ ਅਤੇ ਜੇ ਚੰਗਾ ਹੋਵੇ ਤਾਂ ਲਿਖਣ ਦਾ ਵੀ ਉਹਨਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਮੈਂ ਧੰਨਵਾਦ ਕਰਦਾ ਭੈਣ ਜੀ ਹਰਦੀਪ ਕਾਲੋਂ ਜੀ ਦਾ, ਜਿਹੜਾ ਕਿ ਸਾਡੇ ਗ੍ਰੈਂਡ ਚਿਲਡਰਨ ਨੂੰ ਇਹ ਪੰਜਾਬੀ ਸਿਖਾਉਂਦੇ ਵੀ ਨੇ, ਪੜ੍ਹਾਉਂਦੇ ਵੀ ਨੇ ਅਤੇ ਉਹ ਬੋਲਦੇ ਵੀ ਨੇ ਔਰ ਬਹੁਤ ਚੰਗੀ ਤਰ੍ਹਾਂ ਸਮਝਦੇ ਵੀ ਨੇ, ਜਿਹਦੇ ਵਿੱਚ ਉਹ ਕਈ ਵਾਰੀ ਸ਼ਬਦ ਵੀ ਜਾਂ ਹੋਰ ਪੰਜਾਬੀ ਦੇ ਗਾਣੇ ਵੀ ਸਮਝਦੇ ਨੇ। ਇਹ ਹੈ ਮੁਖਤਲਿਫ ਤਾਂ ਪੰਜਾਬੀ ਦਾ ਇੱਕ ਮੁਹਾਵਰਾ ਹੈ, ਇੱਥੇ ਵੀ ਜਿਹੜੇ ਇੰਡੀਜਨਸ ਪੀਪਲ ਨੇ ਉਹ ਕਿਸੇ ਨੂੰ ਬੁਰਾ ਸ਼ਬਦ ਕਹਿਣਾ ਹੋਵੇ ਨਾ, ਕਿਸੇ ਦੀ ਜੇ ਲਾਹਪਾਵੀ ਕਰਨੀ ਹੋਵੇ, ਉਹ ਕਹਿੰਦੇ ਨੇ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ, ਕਿਉਂਕਿ ਜਦੋਂ ਕਿਸੇ ਦੀ ਮਾਂ ਬੋਲੀ ਚਲੀ ਜਾਂਦੀ ਹੈ ਤਾਂ ਉਹਦਾ ਜਿਹੜਾ ਅਸਲੀ ਕਰੈਕਟਰ ਹੈ ਇਨਸਾਨ ਦਾ ਉਹ ਵੀ ਭੁੱਲ ਜਾਂਦਾ, ਹੌਲੀ ਹੌਲੀ ਉਹ ਖਤਮ ਹੋ ਜਾਂਦਾ। ਇਹ ਜਾਣੀ ਪ੍ਰਸਿੱਧ ਪੁਸਤਕ ਮੇਰਾ ਦਾਸਤਾਨ ਦੇ ਵਿੱਚ ਰਸੂਲ ਹਮਜ਼ਾ ਤੋਂ ਲਿਖਦਾ ਹੈ ਕਿ ਉਹਦੇ ਮੁਲਕ ਦੇ ਵਿੱਚ ਵੀ ਜੇ ਕਿਸੇ ਨੂੰ ਵੱਧ ਵੱਧ ਦੇਣੀ ਹੋਵੇ ਉਹ ਇਸ ਕਰਕੇ ਇਹੀ ਕਰਕੇ ਦਿੰਦੇ ਨੇ ਕਿ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ, ਅਤੇ ਜੇ ਮਾਂ ਬੋਲੀ ਭੁੱਲ ਗਿਆ ਤਾਂ ਹੌਲੀ ਹੌਲੀ ਉਹ ਆਪਣੇ ਕਲਚਰ ਨਾਲੋਂ ਅਤੇ ਆਪਣੀ ਸੱਭਿਅਤਾ ਨਾਲੋਂ ਟੁੱਟ ਜਾਂਦਾ। ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਰਹੀਏ, ਨੋ ਡਾਊਟ ਕਿ ਅਸੀਂ ਸਾਡੇ ਆਲਾ ਦੁਆਲਾ ਅੰਗਰੇਜ਼ੀ ਹੈ, ਬੱਚੇ ਸਕੂਲਾਂ ਦੇ ਵਿੱਚ ਜਾਂਦੇ ਨੇ ਪਹਿਲਾਂ ਅੰਗਰੇਜ਼ੀ ਹੀ ਉਹਨਾਂ ਦੇ ਚਾਰ ਚੁਫੇਰੇ ਹੁੰਦੀ ਹੈ ਜਾਂ ਫ੍ਰੈਂਚ, ਲੇਕਿਨ
ਅਸੀਂ ਆਪਣੀ ਕੋਸ਼ਿਸ਼ ਕਰਦੇ ਰਹੀਏ ਜਿੰਨੀ ਵੀ ਹੋ ਸਕੇ ਕਿ ਅਸੀਂ ਇਹ ਪੰਜਾਬੀ ਮਾਂ ਬੋਲੀ ਨੂੰ ਜਿਉਂਦਾ ਰੱਖੀਏ। ਅਸੀਂ ਤਾਂ ਜਿਵੇਂ ਪਹਿਲਾਂ ਵੀ ਮੈਂ ਕਹਿ ਚੁੱਕਿਆ, ਕੋਸ਼ਿਸ਼ ਕਰੀ ਦੀ ਹੈ ਸਾਲ ਦੇ ਵਿੱਚ 2 ਤਾਂ ਘੱਟੋ ਘੱਟ ਇਹੋ ਜਿਹੇ ਫੰਕਸ਼ਨ ਅਸੀਂ ਜ਼ਰੂਰ ਕਰਦੇ ਹਾਂ ਕਿ ਲੋਕਾਂ ਤੱਕ ਅਸੀਂ ਪਹੁੰਚਾਈਏ ਆਪਣੀ ਆਵਾਜ਼। ਅਤੇ ਧਾਮੀ ਸਾਹਿਬ ਬੜੇ ਡੈਡੀਕੇਟਡ ਪੀਪਲ ਨੇ ਜਿਹੜੇ ਕਿ ਪੰਜਾਬੀ ਦੇ ਵਿੱਚ ਬਹੁਤ ਚੰਗੀਆਂ ਗੱਲਾਂ ਲਿਖਦੇ ਨੇ ਔਰ ਗੁਰਬਾਣੀ ਤੋਂ ਲੈ ਕੇ ਭੇਜਦੇ ਵੀ ਰਹਿੰਦੇ ਨੇ। ਬਹੁਤ ਸਾਰੇ ਜਿਹੜੇ ਇਹਨਾਂ ਦੀ ਈਮੇਲ ਲਿਸਟ 'ਤੇ ਨੇ ਉਹਨਾਂ ਨੂੰ ਆਪਣੇ ਐਸੇਜ ਜਾਂ ਗੁਰਬਾਣੀ ਤੋਂ ਉਦਾਹਰਣਾਂ ਦੇ ਦੇ ਕੇ ਇਹ ਸਾਨੂੰ ਚੁਕੰਨਾ ਰੱਖਦੇ ਨੇ। ਬਾਕੀ ਸਾਡੀ ਕਮਿਊਨਿਟੀ ਦੇ ਵਿੱਚ ਬੜੇ ਅੱਛੇ ਰਾਈਟਰ ਵੀ ਨੇ, ਆਪਣੇ ਇੱਥੇ ਵੀ ਆਏ ਹੋਏ ਨੇ, ਸੰਧੂ ਸਾਹਿਬ ਹਨ ਜਿਹੜੇ ਕਿ ਲਿਖਦੇ ਨੇ ਬੜਾ ਅੱਛਾ, ਆਪਣੇ ਹੋਰ ਵੀ ਹਨ ਜਿਹੜੇ ਕਿ ਬੋਲਣਗੇ। ਅਤੇ ਸ਼ਾਇਦ ਚੰਨਾ ਸਾਹਿਬ ਵੀ ਬੜਾ ਇੰਟਰਸਟ ਰੱਖਦੇ ਨੇ ਪੰਜਾਬੀ 'ਚ, ਸ਼ਾਇਦ ਉਹ ਹੋਣ ਕਹਿੰਦੇ ਸੀ ਮੈਂ ਆਵਾਂਗਾ, ਹੋ ਸਕਦਾ ਲੇਟ ਹੋਣ। ਕਈ ਵਾਰ ਅਸੀਂ ਮੈਂ ਸੋਚਦਾ ਹੁੰਦਾ ਕਿ ਅਸੀਂ ਕੋਈ ਟਾਈਮ ਦਿੰਦੇ ਹਾਂ, ਸਾਡੇ 'ਚ ਕਿ ਆਦਤ ਹੈ ਵੀ ਉੱਥੇ ਚਲੋ ਹੌਲੀ ਹੌਲੀ ਚੱਲ ਪੜਾਂਗੇ, ਲੇਟ ਆਉਂਦੇ ਨੇ। ਜੇ ਕੰਮ 'ਤੇ ਜਾਣਾ ਹੋਵੇ ਉੱਥੇ ਨਹੀਂ ਲੇਟ ਹੁੰਦੇ ਕਿਉਂਕਿ ਉੱਥੇ ਤਨਖਾਹ ਕੱਟੀ ਜਾਂਦੀ ਹੈ, ਲੇਕਿਨ ਇੱਥੇ ਚਲੋ ਇਹ ਤਾਂ ਪੰਜਾਬੀ ਦਾ ਹੀ ਹੈ ਨਾ ਕੰਮ। ਦੇਖੋ ਸਾਡੇ ਗੁਰੂ ਸਾਹਿਬ ਦੀ ਕਿੰਨੀ ਦੂਰ ਦ੍ਰਿਸ਼ਟੀ ਸੀ ਗੁਰੂ ਨਾਨਕ ਦੇਵ ਜੀ ਦੀ। 1776 ਦੇ ਵਿੱਚ US ਕੰਸਟੀਟਿਊਸ਼ਨ ਬਣਿਆ ਜਿਸ ਵਿੱਚ ਲਿਖਿਆ ਗਿਆ ਕਿ ਆਲ ਹਿਊਮਨ ਬੀਂਗਸ ਆਰ ਇਕੁਅਲ, ਅਤੇ ਉਦੋਂ 300 ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸਾਰੇ ਇਨਸਾਨ ਨੇ ਜਿਹੜੇ ਉਹ ਇਕੁਅਲ ਨੇ। ਔਰ ਸਾਇੰਸ ਦੀ ਗੱਲ ਕਰ ਲਓ ਗੁਰੂ ਨਾਨਕ ਦੇਵ ਜੀ ਤੋਂ, ਦੇਖੋ 550 ਸਾਲ ਪਹਿਲਾਂ, ਹੁਣ ਲੋਕ ਚੰਦ ਦੀਆਂ ਤਾਰਿਆਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੇ ਤਾਂ 550 ਸਾਲ ਪਹਿਲਾਂ ਹੀ ਕਹਿ ਦਿੱਤਾ ਸੀ ਧਰਤੀ ਹੋਰ ਪਰੇ ਹੋਰ ਹੋਰ ਜਿਸ 'ਤੇ ਪਾਰ ਤਲੇ ਕਮਜ਼ੋਰ, ਵੀ ਇੱਥੇ ਕਿੰਨੀਆਂ ਹੀ ਧਰਤੀਆਂ ਨੇ, ਹਜ਼ਾਰਾਂ ਹੀ ਧਰਤੀਆਂ ਨੇ, ਕਿੰਨੀ ਉਹਨਾਂ ਦੀ ਨੌਲੇਜ ਸੀ। ਹੈਰਾਨ ਹੁੰਦੇ ਹਾਂ ਮਤਲਬ ਕਿ ਜਿਹੜੀ ਅੱਜ ਲੋਕ ਜਿਹੜੀ ਜਿਹਦੀ ਰਿਸਰਚ ਕਰ ਰਹੇ ਨੇ ਉਹ 550 ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਅਨਾਊਂਸ ਹੀ ਕਰ ਦਿੱਤਾ ਸੀ। ਪਰ ਆਪਣੀ ਅਸੀਂ ਲੋਕਾਂ ਨੂੰ ਆਪਣੇ ਦੱਸ ਨਹੀਂ ਸਕੇ ਵੀ ਸਿੱਖ ਧਰਮ ਕੀ ਹੈ। ਸਾਨੂੰ ਇਹ ਤਾਂ ਨਹੀਂ ਹੈਗਾ ਕਿ ਅਸੀਂ ਆਪਣੀ ਜ਼ਬਾਨ ਦੇ ਵਿੱਚ ਦੱਸੀਏ, ਅਤੇ ਨਾ ਹੀ ਉਹਨਾਂ ਨੇ ਪੰਜਾਬੀ ਬਹੁਤਾਂ ਨੇ ਸਿੱਖਣੀ ਹੈ, ਪਰ ਸਾਡੀ ਡਿਊਟੀ ਹੈ ਕਿ ਅਸੀਂ ਅੰਗਰੇਜ਼ੀ ਦੇ ਵਿੱਚ ਲਿਖ ਲੈ ਕੇ ਇਹਨਾਂ ਚੀਜ਼ਾਂ ਨੂੰ ਦੱਸਣਾ ਸ਼ੁਰੂ ਕਰੀਏ। ਹੁਣ ਜਿਸ ਤਰ੍ਹਾਂ ਰੈੱਡ ਕਰਾਸ ਹੈ, ਮਿਸਟਰ ਡੁਰਾਂਟ ਇੱਕ ਸਨ ਜਿਹੜੇ ਕਿ ਸਵਿਟਜ਼ਰਲੈਂਡ ਦੇ ਵਸਨੀਕ ਸੀਗੇ, ਉਹਨਾਂ ਨੇ ਰੈੱਡ ਕਰਾਸ ਸ਼ੁਰੂ ਕੀਤੀ ਸੈਕਿੰਡ ਵਰਲਡ ਵਾਰ ਤੋਂ ਬਾਅਦ। ਅਤੇ ਭਾਈ ਘਨੱਈਆ 500 ਸਾਲ ਪਹਿਲਾਂ, 350 ਸਾਲ ਪਹਿਲਾਂ ਉਹ ਵੀ ਇਹੀ ਕੰਮ ਕਰਦੇ ਸੀਗੇ ਜੋ ਕਿ ਰੈੱਡ ਕਰਾਸ ਕਰਦੀ ਹੈ। ਨਾਟ ਓਨਲੀ ਦੈਟ, ਉਹ ਦੁਸ਼ਮਣਾਂ ਦੇ ਵੀ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਵੀ ਪਾਣੀ ਪਿਲਾਉਂਦੇ ਸੀ, ਔਰ ਜਦੋਂ ਉਹਨਾਂ ਦੀ ਸ਼ਿਕਾਇਤ ਹੋਈ ਗੁਰੂ ਸਾਹਿਬ ਕੋਲ ਭੇਜੀਏ ਤਾਂ ਸਾਨੂੰ ਇਹ ਮੁਸਲਮਾਨਾਂ ਨੂੰ ਵੀ ਪਾਣੀ ਪਿਲਾਈ ਜਾਂਦਾ, ਉਹਨਾਂ ਨੇ ਕਿਹਾ ਵੀ ਇਹ ਬਿਲਕੁਲ ਭਾਈ ਘਨੱਈਆ ਮੇਰਾ ਬਹੁਤ ਜਿਹੜਾ ਕੰਮ ਕਰ ਰਿਹਾ ਇਹ ਸਾਡੀ ਸਿੱਖੀ ਦਾ ਬਹੁਤ ਉੱਚਾ ਕੰਮ ਕਰ ਰਿਹਾ। ਅਤੇ ਉਹ ਕਹਿਣ ਲੱਗੇ ਵੀ ਭਾਈ ਘਨੱਈਆ ਐ ਤੂੰ ਦਵਾਈ ਲੈ ਮੱਲਮ, ਅਤੇ ਉਹ ਜ਼ਖਮੀਆਂ ਦੇ ਮੱਲਮ ਵੀ ਲਾ ਦਿਆ ਕਰ, ਸਿਰਫ ਇਕੱਲਾ ਪਾਣੀ ਨਾ ਪਿਲਾਇਆ ਕਰ। ਸੋ ਦੇਖੋ ਕਿ ਇਹੋ ਜਿਹੀ ਸਾਡਾ ਬੇਸ਼ ਹੈ, ਪਰ ਸਾਨੂੰ ਦੱਸਣਾ ਪੈਣਾ ਪੰਜਾਬੀ ਵਿੱਚ ਨਹੀਂ ਅੰਗਰੇਜ਼ੀ ਦੇ ਵਿੱਚ। ਸੋ ਸ਼ੁਰੂ ਦੇ ਵਿੱਚ ਮੈਂ ਇੰਨਾ ਹੀ ਕਹਿਣਾ ਕਿਉਂਕਿ ਹੋਰ ਵੀ ਬਹੁਤ ਆਪਣੇ ਬੁਲਾਰੇ ਹਨ, ਫਿਰ ਵੀ ਸ਼ਾਇਦ ਮੇਰੀ ਇੱਕ ਵਾਰੀ ਵਾਰੀ ਆਊਗੀ ਬੋਲਣ ਦੀ, ਕੋਈ ਕਵਿਤਾ ਸ਼ਬਦਾਂ ਵੀ ਅਸੀਂ ਬੋਲਾਂਗੇ ਕਿਉਂਕਿ ਇਹ ਕਵੀ ਦਰਬਾਰ ਸਾਹਿਤ ਸੰਮੇਲਨ ਇਹਦਾ ਨਾਂ ਰੱਖਿਆ। ਇਹਦੇ ਵਿੱਚ ਸਾਰੇ ਕਿਸਮ ਦੀਆਂ ਚੀਜ਼ਾਂ ਕਹੀਆਂ ਜਾਣਗੀਆਂ। ਸਾਹਿਤ ਸੰਮੇਲਨ ਵਿੱਚ ਕਹਾਣੀਆਂ ਵੀ ਹੁੰਦੀਆਂ ਨੇ, ਪਰ ਇੱਥੇ ਕਹਾਣੀ ਦਾ ਵਕਤ ਨਹੀਂ ਹੁੰਦਾ। ਇੱਕ ਨੌਜਵਾਨ ਇਸੇ ਇਹੋ ਜਿਹੇ ਸੰਮੇਲਨ 'ਤੇ ਕਹਿਣ ਲੱਗਿਆ
ਮੈਂ ਤਾਂ ਕਹਾਣੀ ਸੁਣਾਉਣੀ ਹੈ। ਅਤੇ ਉਹ ਕਹਿਣ ਲੱਗੇ ਬਈ ਕਹਾਣੀ ਨੂੰ ਥੋੜ੍ਹੀ ਦੇਰ ਲੱਗਦੀ ਹੈ, ਸਾਡੇ ਕੋਲ ਵਕਤ ਨਹੀਂ। ਉਹ ਕਹਿੰਦਾ ਨਹੀਂ, ਮੈਂ ਤਾਂ ਕਹਾਣੀ ਜ਼ਰੂਰ ਸੁਣਾਉਂਗਾ। ਉਹ ਕਹਿੰਦੇ ਚੰਗਾ ਤੂੰ ਸੁਣਾ ਲਿਆ ਭਾਈ, ਅਤੇ ਤਾਂ ਵੱਡੀ ਨਾ ਹੋਵੇ। ਕਹਿੰਦਾ ਨਹੀਂ। ਕਹਿੰਦਾ ਇੱਕ ਸੀ ਰਾਜਾ, ਇੱਕ ਸੀ ਰਾਣੀ, ਦੋਵੇਂ ਮਰ ਗਏ, ਖਤਮ ਕਹਾਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਇਸ ਤਰ੍ਹਾਂ ਹੈ ਕਿ ਫਸਟ ਕਮ ਫਸਟ ਸਰਵ, ਇੱਕ ਇੱਕ ਰਾਊਂਡ ਤਾਂ ਸਾਰਿਆਂ ਨੂੰ ਚੱਲੇਗਾ, ਉਦੋਂ ਬਾਅਦ ਟਾਈਮ 'ਤੇ ਡਿਪੈਂਡ ਕਰਦਾ। ਹੁਣ ਮੈਂ ਰਿਕੁਐਸਟ ਕਰੂੰਗਾ ਪ੍ਰਿੰਸੀਪਲ ਗੁਰਮੁਖ ਸਿੰਘ ਘੁੰਮਣ ਨੂੰ, ਉਹ ਕੋਈ ਬਹੁਤੀ ਇੰਟਰੋਡਕਸ਼ਨ ਜਾਂ ਪ੍ਰਸ਼ੰਸਾ ਦੇ ਮੁਤਾਜ ਨਹੀਂ ਹੈ। ਉਹ ਪੰਜ ਚਾਰ ਪੁਸਤਕਾਂ ਵੀ ਲਿਖ ਚੁੱਕੇ ਆ, ਕਵਿਤਾ ਦੀਆਂ ਵੀ, ਕਹਾਣੀਆਂ ਦੀਆਂ ਵੀ, ਬਾਇਓਗ੍ਰਾਫੀ ਵੀ। ਅਤੇ ਉਹ ਹੁਣ ਤੁਹਾਨੂੰ ਇੱਕ ਕਵਿਤਾ ਸੁਣਾਉਂਗੇ। ਉਸ ਤੋਂ ਅੱਗੇ ਅਮਨਪ੍ਰੀਤ ਸਿੰਘ ਭਗਰਾਣਾ ਨੌਜਵਾਨ ਕਲਾਕਾਰ ਨੇ, ਉਹਦਾ ਕਹਿਣਾ ਦਾ ਕਹਿਣਾ ਕਿ ਮੈਂ ਪਹਿਲੀ ਵਾਰੀ ਸਟੇਜ 'ਤੇ ਆਉਣਾ, ਅਤੇ ਉਹ ਆਪਣੇ ਸਾਹਿਤ ਨਾਲ ਸੰਬੋਧਨ ਹੋਣਗੇ। ਹੁਣ ਪ੍ਰਿੰਸੀਪਲ ਗੁਰਮੁਖ ਸਿੰਘ ਘੁੰਮ। ਅੱਜ ਭਾਈ ਕਾਹਨ ਸਿੰਘ ਨਾਭਾ ਜੀ ਦਾ ਯਾਦ ਕਰ ਰਹੇ ਹਾਂ। ਉਹਦੇ ਉਹਨਾਂ ਨੂੰ ਯਾਦ ਕਰਦਿਆਂ ਹੋਇਆ ਉਹਨਾਂ ਦੀ ਮੈਂ ਕਵਿਤਾ ਲਿਖੀ ਸੀ, ਉਹਦੇ ਵਿੱਚੋਂ ਚਾਰ ਮੈਂ ਇਹਨਾਂ ਜ਼ਰੂਰ ਕਹਾਂਗਾ, ਕਿਉਂਕਿ ਅੱਜ ਉਹਨਾਂ ਦਾ ਪ੍ਰੋਗਰਾਮ ਹੈ। ਠੀਕ ਹੋ ਗਿਆ। ਅੱਛਾ ਅੱਛਾ। ਚਾਰ ਲਾਈਨਾਂ ਨੇ ਭਾਈ ਸਾਹਿਬ ਦੇ। ਭਾਈ ਕਾਹਨ ਸਿੰਘ ਬੰਦਾ ਮਹਾਨ ਹੋਇਆ, ਭਾਈ ਕਾਹਨ ਸਿੰਘ ਬੰਦਾ ਮਹਾਨ ਹੋਇਆ, ਸਾਹਿਤ ਜਗਤ ਵਿੱਚ ਵੱਡਾ ਵਿਦਵਾਨ ਹੋਇਆ। ਐਸੇ ਪੁਰਸ਼ ਕਦੇ ਹੀ ਜਗ ਵਿੱਚ ਹੋਣ ਪੈਦਾ, ਦੇਸ਼ ਕੌਮ ਦੀ ਉਹ ਆਉਣ 'ਤੇ ਸ਼ਾਨ ਹੋਇਆ, ਦੇਸ਼ ਕੌਮ ਦੀ ਉਹ ਆਉਣ 'ਤੇ ਸ਼ਾਨ ਹੋਇਆ। ਇੱਕ ਹੋਰ ਭਾਈ ਕਾਹਨ ਦਾ ਉਦੋਂ ਬਾਅਦ ਕਵਿਤਾ ਹੈ। ਚੰਨ ਚੜਿਆ ਜਦ ਪੁੰਨਿਆ ਦਾ, ਚੰਨ ਚੜਿਆ ਜਦ ਪੁੰਨਿਆ ਦਾ, ਹਰ ਕੋਨਾ ਰੁਸ਼ਨਾਇਆ ਦੁਨੀਆਂ ਦਾ। ਚੰਨ ਚੜਿਆ ਜਦ ਪੁੰਨਿਆ ਦਾ, ਹਰ ਕੋਨਾ ਰੁਸ਼ਨਾਇਆ ਦੁਨੀਆਂ ਦਾ। ਹਰ ਪਾਸੇ ਖੁਸ਼ੀ ਛਾ ਜਾਏ, ਮੇਲ ਹੁੰਦਾ ਜਦ ਤੇਰੀ ਵਿਛੁੰਨਿਆਂ ਦਾ, ਮੇਲ ਹੁੰਦਾ ਜਦ ਤੇਰੀ ਦੁਨੀਆਂ ਦਾ। ਅੱਗੇ ਚੌਥਾ ਹੈ ਮਾਇਆ ਜਾਲ। ਅੱਜ ਛਾਇਆ ਮਾਇਆ ਜਾਲ ਹੈ, ਅੱਜ ਛਾਇਆ ਮਾਇਆ ਜਾਲ ਹੈ, ਦੁਨੀਆਂ ਪੈਸੇ ਲਈ ਬਹਾਲ ਹੈ। ਅੱਜ ਛਾਇਆ ਮਾਇਆ ਜਾਲ ਹੈ, ਦੁਨੀਆਂ ਪੈਸੇ ਲਈ ਬਹਾਲ ਹੈ। ਕੱਲ੍ਹ ਸਾਧ ਮੰਡਲੀ ਜੋ ਆਈ ਸੀ, ਕੱਲ੍ਹ ਸਾਧ ਮੰਡਲੀ ਜੋ ਆਈ ਸੀ, ਮਾਇਆ ਤਿਆਗ ਦੀ ਰੱਟ ਲਗਾਈ ਸੀ, ਆਪ ਨੋਟਾਂ ਦੀ ਗੱਠ ਬਣਾਈ ਸੀ। ਸੰਪਾ ਸਾਧਾਂ ਦੀ ਦੋਗਲੀ ਚਾਲ ਹੈ, ਦੁਨੀਆਂ ਪੈਸੇ ਲਈ ਬਹਾਲ ਹੈ, ਅੱਜ ਛਾਇਆ ਮਾਇਆ ਜਾਲ ਹੈ। ਅੱਗੇ ਆ ਜੀ। ਕਾਕਾ ਦਾਜ ਕਾਰ ਹੁਣ ਮੰਗਦਾ ਹੈ, ਕਾਕਾ ਦਾਜ ਕਾਰ ਹੁਣ ਮੰਗਦਾ ਹੈ, ਲੋਕ ਲਾਜ ਨੂੰ ਚਿੱਕੇ 'ਤੇ ਟੰਗਦਾ ਹੈ, ਨਕਦੀ ਲੈਣ ਤੋਂ ਮੂਲ ਨਾ ਸੰਗਦਾ ਹੈ, ਦਾਜ ਮਿਲਣ 'ਤੇ ਪੈਂਦੀ ਸੰਭਾਲ ਹੈ, ਅੱਜ ਛਾਇਆ ਮਾਇਆ ਜਾਲ ਹੈ, ਦੁਨੀਆ ਪੈਸੇ ਲਈ ਬਹਾਲ। ਅੱਗੇ ਆ ਜੀ। ਸਿਆਸਤ ਵਿੱਚ ਹੁੰਦਾ ਜੋੜ ਤੋੜ ਹੈ, ਸਿਆਸਤ ਵਿੱਚ
ਹੁੰਦਾ ਜੋਰ ਤੋੜ ਹੈ ਲੱਗਦੀ ਲੱਗਦੀ ਕੁਛ ਕੁਰਸੀ ਪਛਾਣ ਦੀ ਹੋਰ ਹੈ ਵਜ਼ੀਰ ਬਣਨ ਦੀ ਲੱਗਦੀ ਦੌਰ ਹੈ ਨੰਬਰ ਨੰਬਰ ਬਣ ਜਾਂਦਾ ਵਿਕਾਊ ਮਾਲ ਹੈ ਨੰਬਰ ਬਣ ਜਾਂਦਾ ਵਿਕਾਊ ਮਾਲ ਹੈ ਦੁਨੀਆ ਪੈਸੇ ਲਈ ਬਹਾਲ ਹੈ ਅੱਜ ਛਾਇਆ ਮਾਇਆ ਜਾਲ ਹੈ ਅੱਗੇ ਆ ਜੀ ਛੜੇ ਆਮ ਬਲੈਕ ਪਈ ਚੱਲਦੀ ਹੈ ਛੜੇ ਆਮ ਬਲੈਕ ਪਈ ਚੱਲਦੀ ਹੈ ਬਿਰਦ ਹਲਦੀ ਦੇ ਵਿੱਚ ਰੱਖਦੀ ਹੈ ਦੋ ਨੰਬਰ ਦੀ ਕਮਾਈ ਫਲਦੀ ਹੈ ਮਾਂ ਦਾ ਮਿਟਰਿਆ ਹੁਣ ਸਵਾਲ ਹੈ ਅੱਜ ਛਾਇਆ ਮਾਇਆ ਜਾਲ ਹੈ ਦੁਨੀਆ ਪੈਸੇ ਲਈ ਬਹਾਲ ਹੈ ਦੁਨੀਆ ਪੈਸੇ ਲਈ ਬਹਾਲ ਥੈਂਕ ਯੂ ਹਾਂਜੀ ਸਾਰੇ ਮੇਰੇ ਵੱਡਵਡੇਰਿਆਂ ਨੂੰ ਇੱਥੇ ਬੈਠੇ ਸਾਰੇ ਇੰਟਲੈਕਚੁਅਲ ਨੂੰ ਅਮਨਜੀਤ ਸਿੰਘ ਪੜਾਣਾ ਮੇਰਾ ਨਾਮ ਹੈ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਮੈਂ ਬੜੀ ਹਿੰਮਤ ਜੁਟਾ ਕੇ ਇਹ ਕੋਸ਼ਿਸ਼ ਕਰਨ ਜਾ ਰਹੇ ਹਾਂ ਜੀ ਪਹਿਲੀ ਵਾਰ ਵੀ ਇੱਕ ਛੋਟੀ ਜਿਹੀ ਨਜ਼ਮ ਹੈ ਜਾਂ ਕਵਿਤਾ ਕਹਿ ਲਓ ਬੜੀ ਦੇਰ ਪਹਿਲਾਂ ਕਿਤੇ ਆਪਣੇ ਫਾਦਰ ਸਾਹਿਬ ਨੂੰ ਮੈਂ ਸੁਣਾਈ ਸੀ ਮੁੜ ਕੇ ਕਦੇ ਨਾ ਮੌਕਾ ਹੀ ਮਿਲਿਆ ਨਾ ਕੋਈ ਐਸਾ ਇਵੈਂਟ ਆਇਆ ਅਤੇ ਅੱਜ ਮੌਕਾ ਮੈਂ ਅੰਮ੍ਰਿਤਾ ਪ੍ਰੀਤਮ ਜੀ ਤੋਂ ਪ੍ਰਭਾਵਿਤ ਹੋ ਕੇ ਇੱਕ ਦੋ ਕਲੈਨਾਂ ਹੈਗੀਆਂ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਕਵਿਤਾ ਨਾ ਜੀ ਮੈਂ ਤੈਨੂੰ ਯਾਦ ਕਰਾਂਗਾ ਮੈਂ ਤੈਨੂੰ ਫੇਰ ਮਿਲਾਂਗਾ ਯਾਦ ਕਰਾਂਗਾ ਮੈਂ ਤੈਨੂੰ ਫੇਰ ਮਿਲਾਂਗਾ ਯਾਦ ਕਰਾਂਗਾ ਕਦੇ ਨਾ ਕਦੇ ਰੱਬ ਸਬੱਬੀ ਖਿਆਲਾਂ 'ਚ ਪਰੋਵਾਂਗਾ ਪਲਾਂ ਦੀਆਂ ਘੜੀਆਂ ਮਾੜਾ ਇੱਕ ਸੁਪਨਿਆਂ ਦੀ ਦਾ ਹਾਰ ਬਣਾਂਗਾ ਕਪਾਹ ਦੇ ਖੇਤਾਂ 'ਚ ਜਦ ਉੱਡਦੀ ਰੂਹ ਨੂੰ ਇਕੱਠੀ ਕਰਾਂਗਾ ਤੇਰੀ ਯਾਦ ਦੇ ਧਾਗਿਆਂ ਦੀਆਂ ਬੰਨ ਗੱਠਾਂ ਤੇਰੇ ਮਿੱਠੇ ਹਾਸਿਆਂ ਦਾ ਰਸ ਕੰਨਾਂ 'ਚ ਭਰ ਕੇ ਚੁੱਪ ਚੁਪੀਤੇ ਅੰਦਰੋਂ ਅੰਦਰੀ ਚੁੱਪ ਚੁਪੀਤੇ ਅੰਦਰੋਂ ਅੰਦਰੀ ਆਪਣੇ ਨਾਲ ਹੀ ਆਪਣੀ ਖੁਸ਼ੀਆਂ ਦਾ ਖੁੱਲ੍ਹ ਕੇ ਇਜ਼ਹਾਰ ਕਰਾਂਗਾ ਮੈਂ ਤੈਨੂੰ ਫੇਰ ਮਿਲਾਂਗਾ ਯਾਦ ਕਰਾਂਗਾ ਰੇਤਲਿਆਂ ਥਲਾਂ 'ਤੇ ਪੈੜਾਂ ਦੀਆਂ ਮੋਹਰਾਂ ਲਾ ਕੇ ਰੇਤਲਿਆਂ ਥਲਾਂ 'ਤੇ ਪੈੜਾਂ ਦੀਆਂ ਮੋਹਰਾਂ ਲਾ ਕੇ ਮੈਂ ਭੱਜ ਸੂਰਜਾਂ ਵੱਲ ਵਧਾਂਗਾ ਪਰਛਾਵਿਆਂ ਨੂੰ ਥੰਮਲੇ ਬਣਾ ਡੂੰਘੇ ਰੇਤਿਆਂ ਦੀ ਹਿੱਕ 'ਚ ਗੱਡਾਂਗਾ ਮੁੜਕਿਆਂ ਨੂੰ ਗਰਮ ਹਵਾਵਾਂ 'ਚ ਘੋਲ ਵਾਸ਼ਨਾ ਬਖੇਰ ਨਿਸ਼ਾਨੀ ਲਾਵਾਂਗਾ ਖੌਰੇ ਸਾਵਲ ਬਦਲੀਆਂ ਨੂੰ ਝਿੜਕ ਝਿੜਕ ਰੁਆਵਾਂਗਾ ਹਰਿਆਲੀ ਦੇ ਫੁੱਟ ਬਣ ਪਾਣੀ ਦੇ ਚੁਬੱਚੇ ਛੱਡ ਕੇ ਤੇਰੀ ਉਡੀਕ ਦੀ ਉਲਾਮ ਦੀ ਪਿਆਸ ਨੂੰ ਬੁਝਾਵਾਂਗਾ ਮੈਂ ਤੈਨੂੰ ਫੇਰ ਮਿਲਾਂਗਾ ਯਾਦ ਕਰਾਂਗਾ ਸੋਨੇ ਰੰਗੀਆਂ ਕਣਕਾਂ ਦੀ ਸ਼ਰਸ਼ਰਾਹਟ ਨਾਲ ਸੋਨੇ ਰੰਗੀਆਂ ਕਣਕਾਂ ਦੀ ਸ਼ਰਸ਼ਰਾਹਟ ਨਾਲ ਨਾਦ ਆਪਣੇ ਨਾਂ ਦਾ ਕੋਈ ਫਿੱਕਾ ਜਿਹਾ ਬਜਾਵਾਂਗਾ ਬਣ ਕੇ ਤੁੱਕਾ ਡਿੱਗਾਂ ਤੇਰੇ ਪੱਲੇ ਕਿਸੇ ਸੁੱਕੀ ਕੀਕਰ ਥੱਲੇ ਬਣ ਕੇ ਤੁੱਕਾ ਡਿੱਗਾਂ ਤੇਰੇ ਪੱਲੇ ਕਿਸੇ ਸੁੱਕੀ ਕੀਕਰ ਥੱਲੇ ਤੇਰੇ ਪੈਰ 'ਚ ਬਣ ਸੂਲ ਜਾਂ ਕੰਡਾ ਧੱਸ ਜਾਵਾਂਗਾ ਜਦ ਚੀਸ ਤੇਰੇ ਰੋਮ ਰੋਮ 'ਚ ਮੇਰਾ ਦਰਦ ਵੰਡੂਗੀ ਜਦ ਚੀਸ ਤੇਰੇ ਰੋਮ ਰੋਮ 'ਚ ਮੇਰਾ ਦਰਦ ਵੰਡੂਗੀ ਤੇਰੀ ਅੱਖਾਂ 'ਚੋਂ ਬਣ ਮੋਤੀ ਮੈਂ ਨਿੱਤਰ ਆਵਾਂਗਾ ਜਾਂ ਫਿਰ ਹਰਾ ਤੋਤਾ ਬਣ ਕੇ ਅੰਬੀਆਂ ਅਮਰੂਦਾਂ ਨੂੰ ਠੁੰਗਦਾ ਸ਼ਾਇਦ ਤੇਰੇ ਵਿਹੜੇ ਟੰਗੇ ਪਿੰਜਰੇ 'ਚ ਆਪੇ ਬੰਦ ਹੋ ਜਾਵਾਂਗਾ ਮੈਂ ਤੈਨੂੰ ਫੇਰ ਮਿਲਾਂਗਾ ਯਾਦ ਕਰਾਂਗਾ ਥੈਂਕ ਯੂ ਦੇਖੋ ਜਿੰਨੀ ਦੇਰ ਅਸੀਂ ਇਕੱਠੇ ਨਹੀਂ ਹੁੰਦੇ ਤਾਂ ਪਤਾ ਨਹੀਂ ਲੱਗਦਾ ਸਾਡੇ ਸ਼ਹਿਰ ਦੇ ਵਿੱਚ ਬੜੇ ਡੈਕੋਰੇਟਡ ਰਾਈਟਰ ਕਵੀ ਹੈ ਪਰ ਜੇ ਕੋਈ ਇਹੋ ਜਿਹੀ ਸਾਹਿਤ ਸੰਮੇਲਨ ਨਹੀਂ ਹੁੰਦਾ ਤਾਂ ਪਤਾ ਨਹੀਂ ਲੱਗਦਾ ਭਾਵੇਂ ਨਾਲ ਦੇ ਘਰ ਹੀ ਰਹਿੰਦਾ ਹੋਵੇ ਅਤੇ ਅਮਨਪ੍ਰੀਤ ਆਇਆ ਅਤੇ ਮੈਂ ਤਾਂ ਆਪਣੇ ਪ੍ਰੋਗਰਾਮ ਅਨੁਸਾਰ ਪੁੱਛਣਾ ਹੀ ਸੀਗਾ ਵੀ ਇਹੀ ਕੁਝ ਬੋਲੋਗੇ ਅਤੇ ਕਹਿੰਦਾ ਮੈਂ ਵੀ ਪਹਿਲੀ ਵਾਰੀ ਬੋਲਣਾ ਅਤੇ ਬਹੁਤ ਸੋਹਣਾ ਜੀ ਕੀ ਬੇਟਾ ਹੁਣ ਜਦੋਂ ਇਹੋ ਜਿਹੇ ਕਵਿਤਾ ਵਧੀਆ ਵਧੀਆ ਕਵਿਤਾ ਆਉਂਦੀਆਂ ਅਤੇ ਜੇ ਸਾਡੇ ਵਰਗਿਆਂ ਦੀ ਚਿੰਤਾ ਹੁੰਦੀ ਆ ਵੀ ਕੋਈ ਕਵਿਤਾ ਸੁਣਾਈ ਉਹ ਮੇਰੇ ਵਰਗਿਆਂ ਨੂੰ ਕਵਿਤਾ ਕੁਵਿਤਾ ਤਾਂ ਨਹੀਂ ਆਉਂਦੀ ਸੀ ਅਤੇ ਉਹ ਕਿਸੇ ਵੀ ਜਾ ਗੱਲ ਉਹ ਨਹੀਂ ਗੱਲ ਨਾਲ ਗੱਲ ਹੀ ਜੋੜਦੀ ਅਤੇ ਪਿਛਲਾ ਅੱਖਰ ਮਿਲਾਉਣਾ ਹੁੰਦਾ ਉਹ ਵੀ ਚੜ ਗਿਆ ਸਟੇਜ 'ਤੇ ਉਹ ਕਹਿੰਦਾ ਭਾਈ ਉਹ
ਨਾ ਤਾਂ ਮੈਂ ਕਵਿਤਾ ਹਾਂ ਅਤੇ ਨਾ ਮੈਂ ਕਵੀ ਹਾਂ। ਕਵਿਤਾ ਫਿਰ ਰਵਿੰਦਰਨਾਥ ਟੈਗੋਰ ਹੁੰਦੇ ਸੀ। ਰਵਿੰਦਰਨਾਥ ਟੈਗੋਰ ਦੀ ਜਵਾਹਰ ਲਾਲ ਨਹਿਰੂ ਨਾਲ ਬੜੀ ਯਾਰੀ ਸੀ ਅਤੇ ਜਵਾਹਰ ਲਾਲ ਨਹਿਰੂ ਆਪਣੇ ਕੋਟ ਮੋਹਰੇ ਇੱਕ ਗੁਲਾਬ ਦਾ ਫੁੱਲ ਟੰਗਦਾ ਹੁੰਦਾ ਸੀ। ਗੁਲਾਬ ਕਈ ਤਰ੍ਹਾਂ ਦਾ, ਕਈ ਰੰਗਾਂ ਦਾ, ਕੋਈ ਲਾਲ, ਕੋਈ ਨੀਲਾ, ਪੀਲਾ। ਕਹਿੰਦਾ ਰੰਗ ਕੋਈ ਨਹੀਂ ਹੋਵੇ ਗੁਲਾਬ ਦਾ, ਪਰ ਗੁਲਕੰਦ ਸਾਰਿਆਂ ਦਾ ਹੀ ਬਣ ਜਾਂਦਾ। ਅਤੇ ਗੁਲਕੰਦ ਜਿਹੜੀ ਆ, ਕਹਿੰਦਾ ਇਹ ਕਬਜ਼ ਦੀ ਬੜੀ ਮੁਫੀਦ ਦਵਾ ਆ ਅਤੇ ਕਬਜ਼ ਕਹਿੰਦਾ ਸਾਰੀਆਂ ਬਿਮਾਰੀਆਂ ਦੀ ਜੜ੍ਹ ਆ। ਅਤੇ ਜੜ੍ਹ ਜਿਹੜੀ ਆ ਉਹ ਸਭ ਤੋਂ ਲੰਮੀ ਖਰਬੂਜੇ ਦੀ ਹੁੰਦੀ ਹੈ। ਅਤੇ ਖਰਬੂਜੇ ਨੂੰ ਖਰਬੂਜਾ ਦੇਖ ਕੇ ਰੰਗ ਫੜਦਾ ਅਤੇ ਅਸੀਂ ਹੁਣ ਉਸ ਰੰਗ ਦੇ ਵਿੱਚ ਹਾਂ ਅਤੇ ਦੇਖੀਏ ਵੀ ਇੰਨੀਆਂ ਕਵੀਆਂ ਨੂੰ ਸੁਣਨ ਤੋਂ ਬਾਅਦ ਅਸੀਂ ਕਵਿਤਾ ਲਿਖ ਸਕਦੇ ਕਿ ਨਹੀਂ ਲਿਖ ਸਕਦੇ। ਸਾਰਿਆਂ ਰੰਗ ਚੜੂੰਗਾ ਤਾਂ ਹੀ ਕਵਿਤਾ ਲਿਖਾਂਗੇ। ਅਤੇ ਹੁਣ ਮੈਂ ਰਿਕੁਐਸਟ ਕਰੂੰਗਾ ਜੂਰਾ ਸਿੰਘ ਮੰਡੇਰ, ਨਵੀਂ ਨਵੀਂ ਇੰਡੀਆ ਤੋਂ ਕਿਤਾਬ ਵੀ ਛੁਪਾ ਕੇ ਆਏ ਆ ਅਤੇ ਕੁਛ ਸਿਹਤ ਵੀ ਉਹਨਾਂ ਦੀ ਟਿੱਗੀ ਆ, ਪਰ ਸਾਡੇ ਸੱਦਾ ਪੱਤਰ ਨੂੰ ਮਨਜ਼ੂਰ ਕਰਦੇ ਹੋਏ ਆਏ ਆ ਜੂਰਾ ਸਿੰਘ ਮੰਡੇਰ। ਸਾਰੇ ਸਰੋਤੇ, ਪੰਜਾਬੀ ਮਾਂ ਬੋਲੀ ਦੇ ਸ਼ਰਾਈ ਇੱਥੇ ਹਾਜ਼ਰ ਨੇ, ਔਰ ਸਾਰਿਆਂ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ। ਇਹ ਢਿੱਲੋਂ ਸਾਹਿਬ ਕਹਿ ਰਹੇ ਸੀ ਰਸੂਲ ਹਮਦਾ ਤੌਰ ਬਾਰੇ, ਰਸੂਲ ਹਮਦਾ ਤੌਰ ਵਾਕਿਆ ਉਹਦੀ ਮਾਦਰ ਨੇ ਕਿਸੇ ਨੂੰ ਪੁੱਛਿਆ, ਕਹਿੰਦੇ ਉਹ ਲਿਖਦਾ ਹੁੰਦਾ, ਕਹਿੰਦੇ ਬੋਲਦਾ ਕੀ ਹੈ, ਦਾਗਿਸਤਾਨ ਬੋਲੀ ਹੈ। ਉਹ ਕਹਿੰਦੇ ਬੋਲਦਾ ਤਾਂ ਉਹੀ ਕੁਛ ਹੈ ਜਿਹੜਾ ਕੁਛ ਉੱਥੇ ਲੋਕ ਬੋਲਦੇ ਨੇ, ਉੱਥੇ ਦਾ ਪਰ ਉਹਨੇ ਨਾਲ ਦੀ ਨਾਲ ਆਪਣਾ ਧੁੰਨ ਕੱਢ ਲਿਆ। ਮੂੰਹ ਪਰਾਂ ਕਰਨਾ ਮਤਲਬ ਉਹ ਕਹਿੰਦੀ ਮੇਰੇ ਵਾਸਤੇ ਜੋ ਮੇਰਾ ਪੁੱਤ ਨਹੀਂ ਹੈ, ਇੰਨਾ ਪੰਜਾਬੀ ਬੋਲੀ ਬਾਰੇ ਉਹ ਦਾਗਸਤਾਨ ਨੇ ਜਿਵੇਂ ਤੁਸੀਂ ਉਹਨੇ ਰਸੂਲ ਹਮਦਾ ਤੋਂ ਉਹਨੇ ਲਿਖਿਆ ਹੈ ਅਤੇ ਬਹੁਤ ਵਧੀਆ ਗੱਲ ਹੈ। ਹੁਣ ਜਿਹੜੀ ਹੈ ਪੰਜਾਬੀ ਦੇ ਵਿੱਚ ਕਈ ਕਿਸਮ ਦੇ ਸਾਡੇ ਚੱਲ ਰਹੇ ਹੈ ਅਤੇ ਮੈਂ ਇੱਕ ਕਿ ਜਿਸ ਦਿਨ ਤੈਨੂੰ ਲੋੜ ਪਈ ਤਾਂ ਦੱਸ ਦੇਣੀ, ਅਸੀਂ ਵੀ ਦਿਲ ਦੇ ਬੂਹੇ ਖੋਲ੍ਹ ਕੇ ਰੱਖਾਂਗੇ। ਇਹ ਸੰਬੋਧਨ ਹੋਊਂਗਾ ਮੈਂ ਕਈ ਪਾਸਿਆਂ, ਜਿਸ ਦਿਨ ਤੈਨੂੰ ਲੋੜ ਪਈ ਤਾਂ ਦੱਸ ਦੇਣੀ, ਅਸੀਂ ਵੀ ਦਿਲ ਦੇ ਬੂਹੇ ਖੋਲ੍ਹ ਕੇ ਰੱਖਾਂਗੇ। ਧਰਤੀ 'ਤੇ ਆ ਜਿਸ ਦਿਨ ਤੇਰੇ ਪੈਰ ਲੱਗੇ, ਕਹਿੰਦੇ ਹਾਂ ਨਾ ਆਪਾਂ ਮੰਗਲਵਾਰ ਨੂੰ ਚੱਲਿਆ ਕੋਈ ਕਿਤੇ, ਚੱਲਿਆ ਕੋਈ ਕਿਤੇ, ਪਰ ਮੈਂ ਉਹਨੂੰ ਪੁੱਛ ਰਿਹਾ, ਧਰਤੀ 'ਤੇ ਆ ਜਿਸ ਦਿਨ ਤੇਰੇ ਪੈਰ ਲੱਗੇ, ਜ਼ਿੰਦਗੀ ਕਿਹਨੂੰ ਕਹਿੰਦੇ ਤੈਨੂੰ ਦੱਸਾਂ। ਧਰਤੀ ਫਿਕਰ ਕਰੀਂਦੀ ਵਾਤਾਵਰਨ, ਧਰਤੀ ਫਿਕਰ ਕਰੀਂਦੀ ਮਮਤਾ ਝੂਰ ਰਹੀ, ਆਕਾਸ਼ੀ ਮੇਰ ਕਰਨ ਨੂੰ ਅੰਬਰ ਪਾੜ ਰਿਹਾ, ਇੱਥੇ ਆਕਾਸ਼ ਤੱਕ। ਧਰਤੀ ਫਿਕਰ ਕਰੀਂਦੀ ਮਮਤਾ ਝੂਰ ਰਹੀ, ਆਕਾਸ਼ੀ ਮੇਰ ਕਰਨ ਨੂੰ ਅੰਬਰ ਪਾੜ ਰਿਹਾ, ਵਿੱਚ ਪਤਾਲੀ ਫਿਰਦੇ ਜੀਆਂ ਜੰਤਾਂ ਦੀ, ਕਿਉਂ ਸੁਸ ਕਿਉਂ ਤੂੰ ਸੱਜਣਾ ਐਵੇਂ ਤੁਖਮ ਵਿਗਾੜ ਰਿਹਾ। ਸਮੁੰਦਰ ਬਹੁਤ ਵੱਡਾ ਸਾਗਰ, ਗੁੱਸਾ ਖਾ ਕੇ ਜਦੋਂ ਨਾਰਾਜ਼ ਹੋਇਆ, ਉਹਦੀਆਂ ਛੱਲਾਂ ਨੂੰ ਦੱਸ ਕਿੱਦਾਂ ਨੱਪਾਂਗੇ।
ਜਿਸ ਦਿਨ ਤੈਨੂੰ ਲੋੜ ਪਈ ਤਾਂ ਦੱਸ ਦੇ। ਬਹੁ ਭਗਤੀ ਧਰਮਾਂ ਦਾ ਸੱਭਿਆਚਾਰ ਇੱਥੇ ਖਾਸ ਨੁਕਤਾ ਹੈ, ਖਾਸ ਹੀ ਜ਼ਿਆਦਾ ਭਾਗ ਹੋ ਗਿਆ। ਬਹੁ ਭਗਤੀ ਧਰਮਾਂ ਦਾ ਸੱਭਿਆਚਾਰ ਇੱਥੇ ਆਪਣੋ ਆਪੋ ਆਪਣੀ ਵੱਖਰੀ ਹੋਂਦ ਬਣਾਈ ਹੈ। ਹਿੰਦੂ ਮੁਸਲਿਮ ਸਿੱਖ ਈਸਾਈ ਸਭਨਾਂ ਨੇ ਬੜੇ ਚਿਰਾਂ ਤੋਂ ਇੱਥੇ ਰੌਣਕ ਲਾਈ ਹੈ। ਅੱਤਵਾਦ ਤਾਂ ਰਾਜ ਗੱਦੀ ਦੀ ਖੇਡ ਹੁੰਦੀ, ਕਹਿ ਦੇ ਜਿੱਥੇ ਮਰਜ਼ੀ ਅੱਤਵਾਦੀ ਹੈ। ਕਹਿੰਦਾ ਅੱਤਵਾਦ ਤਾਂ ਰਾਜ ਗੱਦੀ ਦੀ ਖੇਡ ਹੁੰਦੀ, ਕਰ ਬਦਨਾਮ ਧਰਮ ਦਾ ਲੇਬਲ ਠੱਪਾਂਗੇ, ਜਿਸ ਦਿਨ ਤੈਨੂੰ ਲੋੜ ਪਈ ਤਾਂ ਦੱਸਣਗੇ। ਮਨੁੱਖਤਾ ਦਾ ਧਰਮ ਇੱਕੋ ਹੈ ਮਾਨਸ ਦਾ, ਮਨੁੱਖਤਾ ਦਾ ਧਰਮ ਇੱਕੋ ਹੈ ਮਾਨਸ ਦਾ। ਜਾਤਾਂ ਦੇ ਬਿਖਰੇ ਨੇ ਆਪਾਂ ਕਰ ਲਏ ਨੇ, ਮਨੁੱਖਤਾ ਦਾ ਧਰਮ ਇੱਕੋ ਹੈ ਮਾਨਸ ਦਾ। ਜਾਤਾਂ ਦੇ ਵਖਰੇਵੇਂ ਆਪਾਂ ਕਰ ਲਏ ਨੇ, ਖੁਦਗਰਜ਼ੀ ਦਾ ਆਲਮ ਡਾਢੀ ਪੀੜ ਹੋ ਗਈ। ਆਪੋ ਵਿੱਚ ਅਸੀਂ ਕਈ ਰਸੇਵੇਂ ਕਰ ਲਏ ਨੇ, ਸਾਂਝੀ ਬਾਲ ਸੁਨੇਹਾ ਦਿੱਤਾ ਗੁਰੂਆਂ ਨੇ, ਤੁਸੀਂ ਇਸ਼ਾਰਾ ਕੀਤਾ ਕਿ ਸਾਡੀ ਸਾਂਝੀ ਬਾਲ ਤਾਂ ਸੀ ਠੀਕ, ਉਹੀ ਹੈ ਕਿ ਸਾਂਝੀ ਬਾਲ ਸੁਨੇਹਾ ਦਿੱਤਾ ਗੁਰੂਆਂ ਨੇ, ਗੁਰਬਾਣੀ ਦੀ ਮਿੱਠੀ ਮਹਿਕ ਵਿੱਚੋਂ ਹੀ ਚੱਖਾਂ, ਜਿਸ ਦਿਨ ਤੈਨੂੰ ਲੋੜ ਪਈ ਤਾਂ ਦੱਸ ਦੇ। ਦੇਸ਼ ਆਜ਼ਾਦ ਕਰਾਉਣਾ ਹਿੰਦੀ ਅਣਖ ਲਈ ਸਭ ਧਰਮਾਂ ਦੇ ਸੂਰੇ ਜਿੰਨਾ ਲਾ ਗਏ ਸੀ, ਗੁਲਾਮ ਫਿਜ਼ਾ ਵਿੱਚ ਸਿਰ ਨਵਾਉਣਾ ਪੈਂਦਾ ਹੈ, ਆਪਾਂ ਵਾਰ ਕੇ ਕੌਮ ਨੂੰ ਇਹ ਸਮਝਾ ਗਏ ਸੀ ਸਰਾਬੇ ਉਹਦੀਆਂ ਮਹੀਨੇ ਤੋਂ। ਕਦੋਂ ਸ਼ਹੀਦਾਂ ਦੇ ਸੁਪਨਿਆਂ ਨੂੰ ਬੂਰ ਤੁਲ ਮੰਡੇਰ ਲੋਕਾਂ ਦੇ ਬਾਣ ਅਸੀਂ ਤੈਨੂੰ ਦੱਸਾਂਗੇ, ਜਿਸ ਦਿਨ ਤੈਨੂੰ ਲੋੜ ਪਈ ਤਾਂ ਦੱਸ ਦੇ ਨੀ, ਅਸੀਂ ਵੀ ਦਿਲ ਦੇ ਬੂਹੇ ਖੋਲ੍ਹ ਕੇ ਰੱਖਾਂਗੇ। ਧਰਤੀ 'ਤੇ ਆ ਜਿਸ ਦਿਨ ਤੇਰੇ ਪੈਰ ਲੱਗੇ, ਜ਼ਿੰਦਗੀ ਕਿਹਨੂੰ ਕਹਿੰਦੇ ਤੈਨੂੰ ਦੱਸਾਂਗੇ। ਬਹੁਤ ਬਹੁਤ ਠੀਕ, ਉਹ ਜ਼ਰੂਰ ਕਿਤੇ ਹੁਣ ਪ੍ਰੋਫੈਸਰ ਬਲਦੇਵ ਸਿੰਘ ਖੋਸਾ ਉਹ ਮੁਖਾਤਬ ਹੋਣਗੇ ਤੁਹਾਨੂੰ। ਬਲਦੇਵ ਸਿੰਘ ਖੋਸਾ ਵੀ ਛੁਪੇ ਰੁਸਤਮ ਆ, ਬੜੀ ਕ੍ਰਾਂਤੀਕਾਰੀ ਕਵਿਤਾ ਲਿਖਦੇ ਆ, ਪਰ ਆਪਣੇ ਸ਼ੌਕ ਲਈ ਲਿਖਦੇ ਆ। ਹੁਣ ਚੰਗੀ ਗੱਲ ਹੈ ਕਿ ਸਟੇਜ 'ਤੇ ਵੀ ਆਉਂਦੇ ਆ, ਅਤੇ ਪਹਿਲਾਂ ਤਾਂ ਬਹੁਤੀ ਦੇਰ ਸਾਨੂੰ ਇਹਨਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਲੇਡੇ ਛੁਪੇ ਰੁਸਤਮ ਵੀ ਹੈ ਖੋਸਾ ਜੀ। ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਨੇ ਇਹ ਬ੍ਰਹਿਮੰਡ ਸਾਜ ਕੇ ਹਰ ਕਿਸੇ ਨੂੰ ਆਪਣੇ ਅੰਦਰ ਦਾ ਇਜ਼ਹਾਰ ਕਰਨ ਦੀ ਸ਼ਕਤੀ ਦਿੱਤੀ ਹੈ। ਮਨੁੱਖ ਨੂੰ ਕੁਝ ਲੋੜ ਦੇ ਕਾਰਨ ਕਿਸੇ ਕਾਰਨ ਵੱਧ ਸ਼ਕਤੀ ਦਿੱਤੀ ਹੈ। ਇਸ ਬ੍ਰਹਿਮੰਡ ਵਿੱਚ ਬਨਸਪਤੀ ਜੀਵ ਜੰਤੂ ਸਾਰੇ ਹੀ ਬੋਲਦੇ ਹਨ, ਲੇਕਿਨ ਹਰ ਕਿਸੇ ਦੀ ਆਪਣੀ ਆਪਣੀ ਲੈਂਗੁਏਜ ਹੈ ਜਿਸ ਨੂੰ ਦੂਸਰਾ ਨਹੀਂ ਸਮਝ ਸਕਦਾ। ਕੋਈ ਜਰਮਨ ਵਿੱਚ ਗਾਲਾਂ ਦੇਵੇ, ਕੋਈ ਫ੍ਰੈਂਚ ਵਿੱਚ ਪਿਆਰ ਦੀ ਗੱਲ ਕਰੇ, ਅਸੀਂ ਹਾਵ ਭਾਵ ਤੋਂ ਸਮਝ ਜਾਂਦੇ ਹਾਂ, ਪਰ ਉਹ ਕੀ ਕਹਿ ਰਿਹਾ ਇਹ ਨਹੀਂ ਸਮਝ ਆਉਂਦੀ। ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹਨੇ ਕੀ ਕਿਹਾ ਹੋਵੇਗਾ। ਦੋ ਕੁ ਹਫ਼ਤੇ ਹੋਏ ਮੇਰੇ ਨਾਲ ਇਹ ਘਟਨਾ ਘਟੀ, ਉਸ ਘਟਨਾ ਦਾ ਮੈਂ ਇਸ ਕਵਿਤਾ ਵਿੱਚ ਜ਼ਿਕਰ ਕਰ ਰਿਹਾ ਹਾਂ। ਕੁਝ ਪਕਸ਼ੀ ਮੇਰੇ ਨਾਲ ਨਾਰਾਜ਼ ਹੋ ਗਏ, ਉਹ ਪਕਸ਼ੀ ਉਹਨਾਂ ਨੇ ਇੱਕ ਪਰਿਵਾਰ ਪਕਸ਼ੀਆਂ ਦਾ ਕੋਈ ਮੇਥੋਂ
ਗਲਤੀ ਹੋ ਗਈ ਜਿਸ ਕਰਕੇ ਉਹਨਾਂ ਦਾ ਨਾਰਾਜ਼ਗੀ ਜਿਹੜੀ ਆ ਮੈਨੂੰ ਬਰਦਾਸ਼ਤ ਕਰਨੀ ਪਈ। ਬਿਲਕੁਲ ਇਸ ਤਰ੍ਹਾਂ ਸੀ ਜਿਵੇਂ ਕੋਈ ਮੀਆਂ ਬੀਵੀ ਆਪਣੇ ਬੱਚਿਆਂ ਨਾਲ ਜਾ ਰਹੇ ਹੋਣ ਅਤੇ ਕੋਈ ਵਿਅਕਤੀ ਗਲਤੀ ਕਰਦਾ ਤਾਂ ਉਹ ਟੱਬਰ ਉਸ ਨੂੰ ਕਿਸ ਤਰ੍ਹਾਂ ਬਿਹੇਵ ਕਰਦਾ, ਮੇਰੇ ਨਾਲ ਉਸ ਤਰ੍ਹਾਂ ਬਿਹੇਵ ਕੀਤਾ। ਮੈਂ ਉਹ ਇਸ ਕਵਿਤਾ ਦੇ ਵਿੱਚ ਇੰਨ ਬਿੰਨ ਤੁਹਾਨੂੰ ਦੱਸਦਾ, 26 ਤਰੀਕ ਦੀ ਗੱਲ ਆ ਜਿਹੜੀ ਮੇਰੇ ਨਾਲ ਇਹ ਘਟਨਾ ਘਟੀ। ਬਖਸ਼ੀ ਦਾਤਾ ਮੇਰਿਆ ਮੈਂ ਗੁਨਹਗਾਰੀ, ਬਖਸ਼ੀ ਕੁਦਰਤ ਵਾਸੀਆ ਮੈਂ ਗੁਨਹਗਾਰੀ, ਐਤਵਾਰ ਮੈਂ ਗੁਰਦੁਆਰੇ ਗਿਆ ਸਵੇਰੇ, ਚਾਬੀ ਇੱਕ ਲੈ ਜਾਣੀ ਸੀ ਯਾਦ ਰਹੀ ਨਾ ਮੇਰੇ, ਮੁੜ ਨਾ ਕਰਨੂ ਪੈ ਗਿਆ ਫਿਰ ਦੂਜੀ ਵਾਰੀ, ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ, ਛੇਤੀ ਸੀ ਮੈਨੂੰ ਮੁੜਨ ਦੀ ਗੱਡੀ ਤੇਜ ਭਜਾਈ, ਰਾਹ ਵਿੱਚ ਗੀਜ ਤੇ ਬੱਚੇ ਸੀ ਉਹਨਾਂ ਰੌਲੀ ਪਾਈ, ਮੈਨੂੰ ਲੱਗਾ ਕਿਸੇ ਹੈ ਮਾਰੀ ਕਿਲਕਾਰੀ, ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ, ਮੈਂ ਸੁਣਿਆ ਮੈਨੂੰ ਕਿਆ ਉਹਨਾਂ ਕਿਉਂ ਅੱਗ ਮਚਾਈ, ਹੌਲੀ ਕਿਉਂ ਨਾ ਜਾ ਸਕੇ ਤੂੰ ਮੂਰਖ ਭਾਈ, ਉਹਨਾਂ ਦੇ ਡਰ ਬੱਚੇ ਸੀ ਮਾਰ ਗਏ ਉਡਾਰੀ, ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ, ਤੌਣ ਉਤਣ ਕੇ ਖੜ ਗਿਆ ਗੂਜ ਗੁੱਸੇ ਖੋਰਾ, ਮੈਂ ਬਰੇਕਾਂ ਮਾਰੀਆਂ ਲੰਘ ਗਿਆ ਅੱਗੇ ਥੋੜਾ, ਗੁੱਸੇ ਨਾਲ ਉਸ ਵੇਖ ਕੇ ਮੈਨੂੰ ਕੂਕ ਸੀ ਮਾਰੀ, ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ। ਅਸੀਂ ਜਨੌਰ ਤੇਰੇ ਆਸਰੇ ਤੂੰ ਕਰਦਾ ਧੱਕਾ, ਰੋਵੇਂਗਾ ਜੇ ਨਾ ਰਹੇ ਅਸੀਂ ਧਰਤ ਤੇ ਪੱਕਾ, ਸਾਡੀ ਵੀ ਹੈ ਮਾਨਵਾ ਇਹ ਧਰਤੀ ਸਾਰੀ, ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ, ਬੰਦੇ ਸੁਖ ਖੁਦ ਲੋਚਦਾ ਕੁਦਰਤ ਉਜਾੜੇ, ਕਰਨੀ ਤਾਂ ਸੀ ਰੱਖਿਆ ਉਲਟਾ ਲਤਾੜੇ, ਨਾ ਪਛਾਣੇ ਫਰਜ਼ ਨੂੰ ਹੋਇਆ ਇਨਕਾਰੀ, ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ, ਉਹਦੀ ਸਾਥਣ ਨੇ ਵੀ ਐਂ ਕੁਝ ਬੋਲ ਸੀ ਬੋਲੇ, ਬੋਲ ਉਹਦੇ ਕੁਝ ਨਰਮ ਸੀ ਜਿਵੇਂ ਔਰਤ ਬੋਲੇ, ਛੱਡ ਪਰਾਨੀਏ ਨੇ ਸਮਝਣਾ ਹੈ ਮਾਨਵ ਹੰਕਾਰੀ, ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ, ਕੀ ਮਨੁੱਖ ਨਾਲ ਝਗੜਨਾ ਸਾਡੀ ਹੋਂਦ ਨਾ ਜਾਣੇ, ਹੁਕਮਰਾਨ ਇਹਦੀ ਸੋਚਣੀ ਕੁਦਰਤ ਨਾ ਮਾਣੇ, ਬੰਦੇ ਹੱਥੋਂ ਸਾਰੀ ਹੈ ਕੁਦਰਤ ਦੁਖਿਆਰੀ, ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ, ਉਹਦੇ ਕਹਿਣੇ ਤੁਰ ਗਿਆ ਉਹ ਕੁੜਕੁੜ ਕਰਦਾ, ਖੜਾਰਿਆ ਮੈਂ ਵੇਖਦਾ ਉਹਦਾ ਗੁੱਸਾ ਜਰਦਾ, ਖੜਾ ਰਿਹਾ ਮੈਂ ਵੇਖਦਾ ਉਹਦਾ ਗੁੱਸਾ ਵਰਦਾ, ਗਲਤੀ ਉੱਥੇ ਮੇਰੀ ਸੀ ਸਾਰੀ ਦੀ ਸਾਰੀ, ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ, ਸਾਫ ਦੇ ਵਿੱਚ ਦਿਸ ਰਿਹਾ ਸੀ ਸਿਰਜਣ ਹਾਰਾ, ਬੰਦਾ ਉਹਦੇ ਸਾਹਮਣੇ ਸੀ ਕੀ ਵਿਚਾਰਾ, ਤੋਬਾ ਕਰ ਮੈਂ ਤੁਰ ਪਿਆ
ਜਾਂਦਾ ਬਲਿਹਾਰੀ ਬਖਸ਼ੀ ਸਿਰਜਣ ਹਾਰਿਆ ਮੈਂ ਗੁਨਹਗਾਰੀ ਤੋਬਾ ਕੀਤੀ ਮੈਂ ਮਨੋ ਹੈ ਬੰਦਾ ਬਣਨਾ ਕੁਦਰਤ ਦੇ ਕਿਸੇ ਹਿੱਸੇ ਨੂੰ ਹੁਣ ਤੰਗ ਨਹੀਂ ਕਰਨਾ ਤੋਬਾ ਕੀਤੀ ਮੈਂ ਮਨੋ ਹੁਣ ਬੰਦਾ ਬਣਨਾ ਕੁਦਰਤ ਦੇ ਕਿਸੇ ਹਿੱਸੇ ਨੂੰ ਹੁਣ ਤੰਗ ਨਹੀਂ ਕਰਨਾ ਮਾਨਵ ਦੀ ਨਹੀਂ ਕੱਲਿਆਂ ਹਰ ਥਾਂ ਸਰਦਾਰੀ ਬਖਸ਼ੀ ਦਾਤਾ ਖੋਸੇ ਨੂੰ ਹਾਂ ਗੁਣ ਹੰਗਾਰੀ ਮਾਫ਼ੀ ਮੰਗਦਾ ਮਾਲਕਾ ਹੋ ਨਮਸਕਾਰੀ ਬਖਸ਼ੀ ਸਿਰਜਣ ਹਾਰਿਆ ਮੈਂ ਗੁਣ ਹੰਗਾਰੀ ਗੱਲ